अस्सलाम वालेकुम फ्रेंड्स, वेलकम टू माय यूट्यूब चैनल आसिम सईद पिजन। सारे दोस्त भाई कैसे, उम्मीद करता हूँ ठीक ठाक होंगे, खैरियत से होंगे। भाई दोस्तों माशाल्लाह उस्ताद इमरान साहब के पास आए हैं इधर न्यू यूनिवर्सिटी, तो माशाल्लाह उनकी छत पे मौजूद हैं। ये उनका प्रवासी सेटअप है, यहाँ से उनकी जेठ की वन टू वन में बाजियाँ भी शायद लगी हुई हैं और कपशप भी हैं, जो भी मामला था इन्होंने कबूतरों की परपटाई कर दी है। अब कबूतरों का शौक़ भी करवाते हैं, इनसे गुफ्तगू भी करेंगे, कुछ बच्चों की चेतर के लिए तैयारी शारी कर रहे हैं। ये बच्चे उन्होंने काफ़ी छोड़े हुए हैं, कुछ बच्चे इन्होंने उड़ाए भी हुए हैं और कुछ मामला इनके चल रहे हैं। पहले कबूतरों का हल्का सा आपको जो है ना दीदार कराते हैं, उसके बाद इमरान भाई से गुफ्तगू करते हैं क्या मामला था। ये इनके जो माशाल्लाह कबूतर जो इन्होंने पर पटाई की है जिन कबूतरों की, अपना जेठ के लिए, ये वो कबूतर हैं जी, इनमें लाखें हैं, इनमें लाल आँख वाले कबूतर हैं, कुछ टैडी कबूतर भी होंगे। ये देखिए जी माशाल्लाह ये कबूतरों की परपटाई हुई है जी। ये इधर मेरा ख्याल गालबन इस खुडे में जो नारा है, बड़े खुडे में मेरा ख्याल मादी हैं, मेरा आइडिया यही है, यही होगा। इधर से मादियों का आपको मैं शो करवाता हूँ, कोई पट्टियाँ पट्टे खेचे हैं, कोई बच्चे वगैरह हैं, जो भी मामला था। ये देखें जी कबूतर माशाल्लाह जी सारे फिटफाट लग रहे हैं, एक्टिव हैं माशाल्लाह। तो यही होता है जी। इमरान भाई इधर आओ, इधर जी। अस्सलाम वालेकुम इमरान भाई, की हाल है, खैरियत है, ठीक ठाक जी? बिल्कुल खैरियत, तुसी सुनाओ? शुक्र अल्हम्दुलिल्लाह सब बेहतरीन है जी। तो शो कैसा जा रहा है? माशाल्लाह बहुत अच्छा जा रहा है। अच्छा जा रहा है? हाँ जी अल्हम्दुलिल्लाह। कबूतरों की परपटाई कदों की जी? असम भाई का परपटाई इन्हों की कल ही की है। अच्छा जी, जेठ की तुम पता थोड़ी लेट ही होंगी है, सारी गल है, विसाख के आखिरी इतवार ने, जेठ दी जेठ च अगे फिर कप शप एंट्री हो गई, ये वो बिल्कुल सुपर प्लेयर 11-12 वो जेडे बिल्कुल सही हो गया। मैंने दसो माशाल्लाह उस्तादी मिली हुई है तानू जी? अल्हम्दुलिल्लाह माशाल्लाह उस्ताद जी ना। हां जी वशर साहब। हां जी बिल्कुल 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 सही हो गया। अच्छा इमरान भाई गल हैगी है कि काफ़ी दोस्त ना शौक दे विच नवे आ रहे हैं जी जी, शौक दी ना मतलब हैगा कि जड़ी ज्यादा फैल रहा है शौक बहुत ज्यादा ना स्पीड ਦੇ ਨਾਲ। ਬਿਲਕੁਲ ਬਿਲਕੁਲ ਜੀ, ਪਤੰਗਬਾਜ਼ੀ ਬੰਦ ਹੋਣ ਤੋਂ ਬਾਅਦ ਕਬੂਤਰਬਾਜ਼ੀ ਤੇ ਬੜਾ ਰੂਝ ਆਇਆ ਜੀ, ਲਾਹੌਰ ਸ਼ਹਿਰ ਖਸੂਸੀ ਤੌਰ ਤੇ ਹਰ ਪਾਸੇ ਆਇਆ। ਹਾਂਜੀ ਹਾਂਜੀ ਠੀਕ ਹੈ, ਮਕਸਦ ਇਹ ਹੈ ਕਿ ਨਵੇਂ ਸ਼ਕੀਨ ਬੜੇ ਪਰੇਸ਼ਾਨ ਰਹਿੰਦੇ ਨੇ ਅਕਸਰ, ਲੋਕ ਉਹਨਾਂ ਮਿਸਗਾਈਡ ਕਰਦੇ ਨੇ, ਸਮਝਾਉਂਦਾ ਕੋਈ ਨਹੀਂ, ਦੱਸਦਾ ਕੋਈ ਨਹੀਂ, ਸਮਝਾਉਂਦਾ ਕੋਈ ਨਹੀਂ, ਸਿੱਧੇ ਮਤਲਬ ਰਾਏ ਰਾਸਤੇ ਕੋਈ ਨਹੀਂ ਲਿਆਂਦਾ। ਬਿਲਕੁਲ ਸਹੀ, ਠੀਕ ਹੈ, ਤੇ ਉਹ ਉਲਟ ਪੁਲਟ ਹਰਕਤਾਂ ਕਰਦੇ ਨੇ ਜੀ। ਮਕਸਦ ਇਹ ਹੈ ਕਿ ਤੁਸੀਂ ਹੁਣ ਜਿਵੇਂ ਪਰਪਟਾਈ ਕੀਤੀ ਏ, ਪਰਪਟਾਈ ਕਿਸ ਤਰੀਕੇ ਨਾਲ ਕਰੀ ਦੀ ਏ, ਉਹਨੂੰ ਪਹਿਲੇ ਕੀ ਕਰਨਾ ਚਾਹੀਦਾ, ਬਾਅਦ 'ਚ ਕੀ ਕਰਨਾ ਚਾਹੀਦਾ ਜਿਹਦੇ ਨਾਲ ਕਬੂਤਰਾਂ ਦੇ ਪਰ ਸਹੀ ਨਿਕਲਣ। ਦੇਖੋ ਠੀਕ ਹੈ, ਉਹਦੇ ਬਾਰੇ ਥੋੜੀ ਰੋਸ਼ਨੀ ਪਾਓ। ਅਸਮ ਭਾਈ ਸਭ ਤੋਂ ਪਹਿਲੇ ਤਾਂ ਇਹ ਕਿ ਤੁਹਾਡਾ ਜਿਹੜਾ ਉਸ ਤੁਸੀਂ ਕਿਸੇ ਦੀ ਰਹਿਨਮਾਈ 'ਚ ਸਾਰਾ ਕੁਝ ਕਰੋ ਅਗਰ ਤੁਸੀਂ ਨਵੇਂ ਹੋ ਤੇ ਜੀ ਜੀ ਠੀਕ ਹੈ ਜੀ, ਤੇ ਉਸ ਤੋਂ ਬਾਅਦ ਰਹਿਨਮਾ ਤੁਹਾਡਾ ਪ੍ਰੈਕਟੀਕਲ ਬੰਦਾ ਹੋਣਾ ਚਾਹੀਦਾ। ਹਾਂਜੀ, ਫੇਸਬੁੱਕ ਦਾ ਤੇ ਯੂਟਿਊਬ ਦਾ ਉਸਤਾਦ ਨਹੀਂ ਹੋਣਾ ਚਾਹੀਦਾ। ਠੀਕ ਹੈ ਠੀਕ ਹੈ, ਜਿਹਦਾ ਅਮਲੀ ਤੌਰ ਤੇ ਜਿੰਦੇ ਕੋਲ ਪ੍ਰੈਕਟੀਕਲ ਹੋਵੇ ਜੀ। ਬਿਲਕੁਲ ਸਹੀ ਹੋ ਗਿਆ, ਤੇ ਕੋਈ ਫਿਰ ਤੁਸੀਂ अच्छे तरीके ਦੇ ਨਾਲ ਕਬੂਤਰਬਾਜ਼ੀ ਕਰ ਸਕਦੇ ਹੋ। ਬਿਲਕੁਲ ਸਹੀ ਹੈ, ਜਦੋਂ ਤੱਕ ਤੁਹਾਡਾ ਰਹਿਨਮਾ ਅੱਛਾ ਨਹੀਂ ਹੋਏਗਾ, ਉਹਦਾ ਆਪਣਾ ਪ੍ਰੈਕਟੀਕਲ ਨਹੀਂ ਹੋਏਗਾ, ਸਿਰਫ ਅੰਦਰ ਬਹਿ ਕੇ ਕਮਰਿਆਂ 'ਚ ਬਹਿ ਕੇ ਕਬੂਤਰਬਾਜ਼ੀ ਹੋਏਗੀ, ਉਹ ਫਿਰ ਤੁਹਾਡੀ ਵੀ ਕਮਰਿਆਂ ਵਾਲੀ ਕਬੂਤਰਬਾਜ਼ੀ ਕਰਾਏਗਾ। ਬਿਲਕੁਲ ਸਹੀ ਗੱਲ ਹੈ, ਠੀਕ ਹੈ ਜੀ। ਸਾਡਾ ਇਨਸ਼ਾਅੱਲਾ ਉਸਤਾਦ ਅੱਛਾ ਆਦਮੀ ਔਰ ਪ੍ਰੈਕਟੀਕਲ ਬੰਦਾ ਹੈ, 20 ਸਾਲ ਤੋਂ ਮੈਦਾਨ 'ਚ, ਜ਼ਾਹਰੀ ਗੱਲ ਹੈ, ਬਿਲਕੁਲ ਸਹੀ ਗੱਲ ਹੈ। ਉਹਨਾਂ ਦੇ ਰਹਿਨਮਾਈ 'ਚ ਇਹ ਸਾਰਾ ਕੁਝ ਮਤਲਬ ਜੋ ਹਲੇ ਤੇ ਪ੍ਰੋਸੀਜਰ ਚੱਲ ਰਿਹਾ ਪਾਰ ਪਟਾਈ ਦਾ, ਇਹ ਗਿੜੇ ਛੜੇ ਹੋਏ ਨੇ ਕਬੂਤਰ ਸਾਰੇ, ਡਿਵਰਮਿੰਗ ਕਰਕੇ 15-20 ਦਿਨ ਪਹਿਲੇ ਡਿਵਰਮਿੰਗ ਕੀਤੀ ਤੇ ਹੁਣ ਪਰਪੁਰ ਪੁੱਟ ਦਿੱਤੇ ਨੇ, ਖੁਰਾਕ ਸ਼ਰਾਕ ਨੇ ਨੂੰ ਅੱਛੀ ਦੇ ਰਹੇ ਆ ਕਿ ਹੁਣ ਜੋ ਅੱਲਾ ਨੂੰ ਮਨਜ਼ੂਰ ਕਬੂਤਰ ਅੱਛੇ ਨੇ ਅੱਛੇ ਉੱਡਦੇ ਨੇ। ਬਿਲਕੁਲ ਸਹੀ, ਠੀਕ ਹੈ ਜੀ। ਕੋਈ ਤੁਹਾਨੂੰ ਅੱਛਾ ਰਹਿਨਮਾ ਅੱਛਾ ਸਾਡਾ, ਤੁਹਾਨੂੰ ਵੀ ਪਤਾ ਹੈ ਕਿ ਡਰਮਿੰਗ ਕਦ ਵਾਸਤੇ ਕਰੀਦੇ, ਸਾਨੂੰ ਵੀ ਪਤਾ ਹੈ, ਲੇਕਿਨ ਸਾਡੇ ਦੇਖਣ ਵਾਲੇ ਹੋ ਸਕਦਾ ਉਹਨਾਂ ਨੂੰ ਵੀ ਪਤਾ ਹੋਵੇ, ਲੇਕਿਨ ਕੁਝ ਨਵੇਂ ਪਲੇਅਰ ਨੇ ਜਿਹੜੇ ਨਾ ਜੀ ਜੀ, ਉਹਨਾਂ ਵਾਸਤੇ ਹੈ ਕਿ ਡਰਮਿੰਗ ਕਿਉਂ ਕਰਾਈ ਦੀ ਪਰਪਟਾਈ ਤੋਂ ਪਹਿਲੇ? ਸਰ ਜਿਹੜੇ ਅੰਦਰ ਕੀੜੇ ਛੀੜੇ ਮਲਾਪ ਛਾਪ ਹੁੰਦੇ ਨਾ ਕਬੂਤਰਾਂ ਦੇ, ਇਹ ਸਾਫ਼ ਹੋ ਜਾਣ, ਔਰ ਦੂਸਰਾ ਮੇਨ ਚੀਜ਼ ਇਹ ਹੁੰਦੀ ਹੈ ਕਿ ਕਬੂਤਰਾਂ ਦੇ ਨਾ ਪਰਸ਼ਰ ਦਰਾ ਪੋਲੇ ਹੋ ਜਾਂਦੇ ਨੇ, 15-20 ਦਿਨ ਪਹਿਲੇ ਡਿਵਰਮਿੰਗ ਕਰਨ ਨਾਲ ਨਾ ਪੁਟਾਈ 'ਚ ਆਸਾਨੀ ਹੋ ਜਾਂਦੀ ਹੈ ਕਬੂਤਰਾਂ ਨੂੰ, ਠੀਕ ਹੈ ਜੀ। ਪਰਸ਼ਰ ਜਿਹੜੇ ਹੁੰਦੇ ਨੇ ਨਰਮ ਹੋ ਜਾਂਦੇ ਨੇ ਪੁੱਟਣ ਵਾਸਤੇ, ਇੱਕ ਤੇ ਇਹ ਚੀਜ਼ ਹੈ, ਇੱਕ ਦੂਸਰਾ ਇਹ ਕਿ ਜਿਹੜੀ ਫਿਰ ਖੁਰਾਕ ਸ਼ਰਾਕ ਅਸੀਂ ਦਿੰਦੇ ਹਾਂ ਨਾ ਉਹਨਾਂ ਨੂੰ ਲੱਗਦੀ ਆ, ਅੱਛਾ ਠੀਕ ਹੈ। ਉਹ ਕਈ ਦੋਸਤ ਇਸ ਤਰ੍ਹਾਂ ਕਰਦੇ ਨੇ ਕਿ 2-3 ਦਿਨ ਪਹਿਲੇ ਡਿਵਰਮਿੰਗ ਕਰਦੇ ਨੇ ਤੇ ਪੁੱਟ ਦਿੰਦੇ ਨੇ, ਉਹ ਨੁਕਸਾਨ ਹੈ, ਕਮ ਅਜ਼ ਕਮ 15-20-25 ਦਿਨ ਪਹਿਲੇ ਡਿਵਰਮਿੰਗ ਕਰਨੀ ਚਾਹੀਦੀ ਕਬੂਤਰਾਂ ਦੀ। ਬਿਲਕੁਲ ਸਹੀ ਹੋ ਗਿਆ, ਠੀਕ ਹੈ ਜੀ, ਕਮ ਅਜ਼ ਕਮ, ਤਾਂ ਕਿ ਕਬੂਤਰ ਦੁਬਾਰਾ ਆਪਣੇ ਤਾਜ ਚ ਆ ਜਾਣ, ਆਪਣੇ ਵੇਟ ਚ। ਹਾਂ ਸਾਰੀ ਗੱਲ ਹੈ ਜੀ, ਅਗਰ ਤੁਸੀਂ 2-3 ਦਿਨ ਪਹਿਲੇ ਕੀਤੀ ਹੈ, ਕਬੂਤਰ ਇੱਕਦਮ ਵੇਟ ਖਿੱਚਿਆ ਜਾਂਦਾ, ਕਮਜ਼ੋਰ ਹੁੰਦਾ ਹੈ, ਉਹ ਉੱਤੋਂ ਤੁਸੀਂ ਪੁੱਟ ਦਿੰਦੇ ਹੋ ਬਾਹਰ ਉਹਦੇ, ਉਹਦੀ ਸਟ੍ਰੈਸ ਵੱਖਰੀ। ਹਾਂ ਜੀ, ਉਹਦੀ ਸਟ੍ਰੈਸ ਵੱਖਰੀ, ਉਹ ਫਿਰ ਉਹ ਕਬੂਤਰਾਂ ਦੇ ਪਰ ਸਹੀ ਨਹੀਂ ਨਿਕਲਦੇ, ਮੇਨ ਜਿਹੜੀ ਚੀਜ਼ ਆ। ਹਾਂ ਜੀ, ਉਹ ਕਬੂਤਰਾਂ ਦੇ ਪਰ ਸਹੀ ਨਹੀਂ ਨਿਕਲਦੇ,
ਡਿਵਰਮਿੰਗ ਇੱਕ ਦੋ ਦਿਨ ਤਿੰਨ ਦਿਨ ਕਰਨ ਤੋਂ ਬਾਅਦ ਫੌਰੀ ਜਿਹੜੇ ਅਸੀਂ ਪੁੱਟ ਦਿੰਦੇ ਹਾਂ ਕਬੂਤਰਾਂ ਤੇ ਉਹਦੇ ਹੋਰ ਵੀ ਨੁਕਸਾਨ ਹੈ ਜਦੋਂ ਪਰ ਸਹੀ ਨਹੀਂ ਨਿਕਲਦੇ ਤੇ ਆਟੋਮੈਟਿਕ ਕਬੂਤਰ ਦੀ ਪ੍ਰਵਾਸ ਦੇ ਵਿੱਚ ਵੀ ਫਰਕ ਪੈਣਾ ਹੈ 100% ਫਰਕ ਆਣਾ ਜੀ ਜਦੋਂ ਕਬੂਤਰ ਦੇ ਪਾਰੇ ਠੀਕ ਤਰੀਕੇ ਨਾਲ ਨਹੀਂ ਨਿਕਲਣੇ ਅੱਛਾ ਫਿਰ ਡਾਈਟ ਅੱਛੀ ਕਰੋ ਇਹਨਾਂ ਦੀ ਜਦੋਂ ਤੁਸੀਂ ਪੁਟਾਈ ਤੋਂ ਪਹਿਲੇ ਵੀ ਪੁਟਾਈ ਤੋਂ ਬਾਅਦ ਵੀ ਡਾਈਟ ਅੱਛੀ ਕਰੋ ਬਿਲਕੁਲ ਸਹੀ ਹੋ ਗਿਆ ਤੇ ਅਮਨਾਨ ਭਾਈ ਆਪਣਾ ਜਿਹੜੀ ਡਿਵਰਮਿੰਗ ਹੈ ਉਹ ਤੁਸੀਂ ਕਾਹਦੇ ਚ ਕਰਦੇ ਕਿਸ ਚੀਜ਼ ਨਾਲ ਕਰਦੇ ਜੀ ਸਰ ਅਸੀਂ ਕਰਨੇ ਵਾਰਮ ਆਊਟ ਜੈਲ ਹੈਗੀ ਉਹਦੇ ਨਾਲ ਠੀਕ ਹੋ ਗਿਆ ਠੀਕ ਹੈ ਜੀ ਬੇਸਿਕਲੀ ਚਾਰ ਕਿਸਮ ਦੇ ਫਿਰ ਕੀੜੇ ਅੰਦਰੋਂ ਜਿਹੜੇ ਕਬੂਤਰ ਸਾਫ਼ ਹੋ ਜਾਂਦੇ ਨੇ ਉਹ ਸਾਫ਼ ਹੋ ਜਾਂਦੇ ਨੇ ਨਾ ਜੀ ਬਿਲਕੁਲ ਸਹੀ ਹੋ ਗਿਆ ਬਿਹਤਰੀਨ ਤਰੀਕਾ ਇਹ ਤੇ ਇਸ ਤੋਂ ਇਲਾਵਾ ਲੋਕਾਂ ਦੇ ਆਪਣੇ ਹਰ ਹਰ ਬੰਦੇ ਦਾ ਆਪਣਾ ਆਪਣਾ ਤਰੀਕੇਕਾਰ ਹੈ ਠੀਕ ਹੈ ਜੀ ਬਿਲਕੁਲ ਠੀਕ ਹੈ ਵਾਰਮ ਆਊਟ ਜੈਲ ਨਾਲ ਅਸੀਂ ਡਿਵਰਮਿੰਗ ਕਰਾ ਲਈ ਜੀ ਬਿਲਕੁਲ ਠੀਕ ਹੈਗਾ ਉਸ ਤੋਂ ਬਾਅਦ ਕੀ ਪ੍ਰੋਸੀਜਰ ਹੈ ਜੀ ਉਸ ਤੋਂ ਬਾਅਦ ਪ੍ਰੋਸੀਜਰ ਇਹ ਹੈ ਕਿ ਇਹਨਾਂ ਨੂੰ ਜਰਾ ਇਹਨਾਂ ਦੀ ਡਾਈਟ ਅੱਛੀ ਖੁਰਾਕ ਦੇਸੀ ਘਿਓ ਦੇ ਭੋਰੇ ਛੋਰੇ ਦਿਓ ਇਹਨਾਂ ਨੂੰ ਮਹੀਨਾ ਮਹੀਨਾ ਕੁ ਜਦੋਂ ਤੱਕ ਤੁਸੀਂ ਪੁੱਟਣੇ ਨੇ ਟਿਕਾ ਕੇ ਹਾਂਜੀ ਠੀਕ ਹੈ ਤੇ ਦੂਸਰਾ ਆਪਣਾ ਵਿਟਾਮਿਨ ਵਗੈਰਾ ਜਾਂ ਕੋਈ ਵਿਟਾਮਿਨ ਜ਼ਰੂਰ ਹੈ ਜ਼ਰੂਰੀ ਹੈ ਨਾ ਵਾਰਮ ਆਊਟ ਤੋਂ ਬਾਅਦ ਵਿਟਾਮਿਨ ਤੇ ਜ਼ਰੂਰੀ ਹੈ ਨਾ ਕੋਈ ਨਾ ਕੋਈ ਵਿਟਾਮਿਨ ਕਿਸੇ ਵੀ ਕਿਸਮ ਦੇ ਨੂੰ ਦੇ ਦਿਓ ਇਹਨਾਂ ਨੂੰ ਹਾਂਜੀ ਠੀਕ ਹੈ ਕੋਈ ਵੀ ਵਿਟਾਮਿਨ ਇਹਨਾਂ ਨੂੰ ਤੁਸੀਂ 3 4 5 6 ਦਿਨ ਦੇ ਦਿਓ ਲਗਾਤਾਰ 5 6 ਦਿਨ ਦੇ ਦੀ ਤਕਰੀਬਨ ਅਸੀਂ ਤੇ ਅੰਜ ਹੀ ਕਰਨੇ ਆ ਜੀ ਤੁਹਾਡੇ ਪਰ ਫਿਰ ਠੀਕ ਨਿਕਲਦੇ ਕਬੂਤਰਾਂ ਦੇ ਪਰ ਤਾਂ ਠੀਕ ਨਿਕਲਦੇ ਨੇ ਜੀ ਕਬੂਤਰ ਵੈਸੇ weight ਚ ਆ ਜਾਂਦੇ ਨੇ ਫਿਰ ਬਿਲਕੁਲ ਸਹੀ ਹੋ ਗਿਆ ਆਪਣੇ ਪੂਰਾ weight ਜਦੋਂ ਪੁੱਟਣੇ ਹੁੰਦੇ ਨੇ ਪੂਰੇ weight ਚ ਹੋ ਜਾਂਦੇ ਨੇ ਮਾਸ਼ਾਅੱਲਾ ਬਿਲਕੁਲ ਸਹੀ ਹੋ ਗਿਆ ਤੇ ਮਾਸ਼ਾਅੱਲਾ ਇਹ ਕਬੂਤਰ ਤੁਸੀਂ ਪੱਟ ਲਈ ਤੇ ਆਪਣਾ ਜਦੋਂ ਤੁਸੀਂ ਹੁਣ ਬਾਹਰ ਕੱਢਨੇ ਨੇ ਜੀ ਜੀ ਬਾਹਰ ਕੱਢਣ ਤੋਂ ਪਹਿਲੇ ਕੀ ਪ੍ਰੋਸੀਜਰ ਹੈਗਾ ਤੁਹਾਡਾ ਬਾਹਰ ਕੱਢਣ ਤੋਂ ਪਹਿਲੇ ਪ੍ਰੋਸੀਜਰ ਸਾਡਾ ਇਹ ਹੋਆ ਕਿ ਜਰਾ ਕੋਈ ਇਹਨਾਂ ਨੂੰ ਪਾਣੀ ਛਾਣੀ ਦੇ ਦਿਓ ਇੱਕ ਉਹ ਕਾਲੀ ਮਿਰਚ ਔਰ ਮਲੱਠੀ ਦਾ ਹਾਂਜੀ ਠੀਕ ਹੈ ਤੇ ਇੱਕ ਵਾਰੀ ਕੋਈ 15 ਦਿਨ ਕੱਢਣ ਤੋਂ 15 ਦਿਨ ਪਹਿਲੇ ਦੇ ਦਿਓ ਇੱਕ ਕੱਢਣ ਤੋਂ 2-3 ਦਿਨ ਪਹਿਲੇ ਇੱਕ ਵਾਰੀ ਦੇ ਦਿਓ ਅੱਛਾ ਇਹਨਾਂ ਨੂੰ ਉਹਦੇ ਨਾਲ ਕਬੂਤਰਾਂ ਨੂੰ ਆਬਾਦੀ ਸ਼ਾਦੀ ਜਿਹੜੀ ਹੋਈ ਹੁੰਦੀ ਸੀ ਚੀਜ਼ਾਂ ਖਾਈਆਂ ਹੁੰਦੀਆਂ ਨੇ ਹਾਂਜੀ ਹਾਂਜੀ ਉਹ ਸਾਰੀ ਦੂਰ ਹੋ ਜਾਂਦੀ ਪਰ ਪੁਰ ਲੱਗਣ ਦਾ ਜਿਹੜਾ ਮਸਲਾ ਹੁੰਦਾ ਨਾ ਉਹ ਹੁੰਦਾ ਨਹੀਂ ਲੱਗਦਾ ਫਿਰ ਹਾਂਜੀ ਔਰ ਮਲੱਠੀ ਵੀ ਅੱਛੀ ਅੰਦਰੋਂ ਸਾਫ਼ ਚਰਬੀ ਚੁਰਬੀ ਵੀ ਖੁਸ਼ ਕਰ ਦਿੰਦੀ ਹੈ ਮਾਮਲਾ ਜੋ ਵੀ ਮਾਮਲਾ ਹੁੰਦੇ ਨੇ ਕਬੂਤਰ ਅਕਸਰ ਹੁੰਦਾ ਸੀ ਸਾਡੇ ਕਬੂਤਰ ਪਰ ਬਹੁਤ ਲੱਗਦੇ ਸਾਡੇ ਕਬੂਤਰਾਂ ਦੇ ਮੈਂ ਕਹਿੰਦਾ ਤੁਹਾਨੂੰ ਧੁੱਪ ਲੱਗਦੀ ਵੀ ਥੋੜਾ ਛਾਵੇਂ ਬੇਸ਼ੱਕ ਹੋ ਜਾਓ ਅਵਾਦਾਰ ਨਾ ਹੋ ਇੱਥੇ ਛਾਵੇਂ ਹੋ ਜਾਓ ਇੱਥੇ ਬਹਿ ਕੇ ਗੱਪਸ਼ਪ ਲਾਨੇ ਆ ਨਾਲ ਕੋਈ ਕਬੂਤਰ ਦਾ ਵੀ ਸ਼ੋਅ ਕਰਾ ਦੇਣਾ ਇੱਕ ਦਿਨ ਦਾ ਫਿਰ ਘਰ ਚੱਲਣਾ ਅੱਜ ਘਰ ਵੀ ਜੋੜਿਆਂ ਦੇ ਕਬੂਤਰਾਂ ਦਾ ਸ਼ੋਅ ਦੋ ਮਿੰਟ ਬੈਠੋ ਨਾ ਜਰਾ ਇੱਥੇ ਪੜ੍ਹ ਲੈ ਦੇ ਪੇਪਰ ਹਾਂ ਦੋ ਮਿੰਟ ਬਾਅਦ ਇੱਥੇ ਸਾਨੂੰ ਦਿਓ ਉਸ ਤੋਂ ਬਾਅਦ ਘਰ ਜਾ ਕੇ ਸ਼ੋਅ ਕਰਾਵਾ ਦੇ ਠੀਕ ਹੈ ਤੇ ਇਮਰਾਨ ਭਾਈ ਮਕਸਦ ਹੈਗਾ ਕਿ ਤੁਹਾਡਾ ਤੁਸੀਂ ਬੱਚੇ ਵਗੈਰਾ ਵੀ ਛੱਡੇ ਨੇ ਜੀ ਜੀ ਬੱਚੇ ਵੀ ਛੱਡੇ ਬੱਚਿਆਂ ਦਾ ਵੀ ਟੂਰਨਾਮੈਂਟ ਖੇਡਣਾ ਜੀ ਇਨਸ਼ਾਅੱਲਾ ਬੱਚਿਆਂ ਦਾ ਵੀ ਖੇਡਣਾ ਜੀ ਤੇ ਆਪਣਾ ਅੱਜ ਕੱਲ ਤੇ ਲਗਨ ਬੈਡ ਹੀ ਬੜਾ ਨੁਕਸਾਨ ਕਰਦਾ ਲਗਨ ਨੂੰ ਜੇ ਆਪਣਾ ਬੱਚਿਆਂ ਨੂੰ ਸਰ ਫਿਰ ਹੁਣ ਕੀ ਕਰੀਏ ਲਗਨ ਤੋਂ ਡਰ ਕੇ ਰੋਕੇ ਦੇਣਾ ਜਾ ਸਕਦੇ ਲਗਨ ਨੇ ਵੀ ਨਾਲ ਹੀ ਨਾ ਸਾਰਾ ਕੁਝ ਨਾਲ ਹੀ ਹੈ ਨਾ ਬਿਲਕੁਲ ਸਹੀ ਗੱਲ ਹੈ ਕੀ ਖਿਆਲ ਹੈ ਪੰਜ ਪੰਜ ਯਕੀਨ ਕਰੋ ਸਾਡੇ ਜ਼ਖਮੀ ਕੀਤੇ ਨੇ ਇੱਕ ਦਿਨ ਚ ਕੋਈ ਫੜ ਕੇ ਲੈ ਗਏ ਨੇ 4-5 ਨੂੰ ਜ਼ਖਮੀ ਕੀਤਾ ਅੱਛਾ ਕੀ ਕਰੀਏ ਹੁਣ ਸ਼ੌਕ ਹੈ ਨਾ ਬਸ ਸ਼ੌਕ ਹੈ ਦੂਸਰੀ ਗੱਲ ਇਹ ਕਿ ਇਹ ਆਪਣੇ ਆਪ ਨੂੰ ਢਾਲਣਾ ਪੈਣਾ ਹੈ ਸਾਦਤ ਵਿੱਚ ਬੌਸ ਜੀ ਅਗਰ ਅਸੀਂ 20 ਬੱਚੇ ਕਢਾਏ ਤੇ 10 ਲਗੜਾਂ ਦੇ ਰੱਖਣੇ ਪੈਣੇ ਕੀ ਖਿਆਲ ਹੈ ਬਿਲਕੁਲ ਸਹੀ ਗੱਲ ਹੈ ਤੇ ਇਮਰਾਨ ਭਾਈ ਆਪਣਾ ਨਾਲੇ ਇਹਦਾ ਵੀ ਫਾਇਦਾ ਹੈਗਾ ਹੁਣ ਤੁਸੀਂ ਬੱਚੇ ਕੁੱਟੋ ਦੇ ਜੀ ਜੀ ਉਹ ਚੱਲ ਚੱਲਦੇ ਅੱਗੇ ਵਿਸਾਖ ਵੀ ਉੱਡਣ ਦੇ ਚੇਤਰ ਵੀ ਉਹ ਜੇਠ ਦੇ ਵਿੱਚ ਚੇਤਰ ਤੋਂ ਸ਼ੁਰੂ ਹੋ ਜਾਣਗੇ ਹਾਂਜੀ ਤੇ ਫਿਰ ਉਸ ਤੋਂ ਬਾਅਦ ਵੱਡਿਆਂ ਕਬੂਤਰਾਂ ਦੇ ਨਾਲ ਵੀ ਬੱਚੇ ਜਾਣਗੇ ਉਹ ਫਿਰ ਇਸ ਤਰ੍ਹਾਂ ਵੀ ਹੋ ਜਾਂਦਾ ਅਕਸਰ ਕਿ ਬੱਚੇ ਜੀ ਸਰ ਨਾਲ ਵੱਡਿਆਂ ਦੇ ਲੱਗ ਜਾਂਦੇ ਨੇ ਵੱਡਿਆਂ ਦਾ ਬਾਅਦ ਪੈਂਦੇ ਨੇ ਸਰ ਵੱਡਿਆਂ ਤੋਂ ਵੱਧ ਜਾਂਦੇ ਨੇ ਬੱਚੇ ਅਕਸਰ ਇਸ ਤਰ੍ਹਾਂ ਹੋ ਜਾਂਦਾ ਬਿਲਕੁਲ ਸਹੀ ਹੋ ਗਿਆ ਇਸ ਤਰ੍ਹਾਂ ਅਕਸਰ ਹੋ ਜਾਂਦਾ ਤੁਸੀਂ ਨਾ ਕਬੂਤਰ ਤਾਂ ਖਿੱਚੇ ਹੋਏ ਨੇ ਅਜੇ ਸੁਮਹਿਲ ਕੱਲ ਹੀ ਖਿੱਚੇ ਨੇ ਜੀ ਜੀ ਕੱਲ ਹੀ ਖਿੱਚੇ ਨੇ ਕਬੂਤਰ ਤੇ ਇੱਕ ਅੱਧਾ ਕਬੂਤਰ ਬਸ ਜਾਣਾ ਉਹਦੀ ਅੱਖ ਪੱਲੇ ਦਾ ਸ਼ੋਅ ਕਰਾ ਦਈਏ ਬਸ ਉਸ ਤੋਂ ਬਾਅਦ ਆਹ ਉਹ ਆਪਣਾ ਅੱਖ ਕਲਰ ਛਿਲੜ ਤੋਂ ਬਾਅਦ ਜਿਹੜਾ ਤੁਹਾਡਾ ਫੇਵਰਟ ਕਬੂਤਰ ਹੈ ਨਾ ਜ਼ਿਆਦਾ ਨਹੀਂ ਜੀ ਜੀ ਬਿਲਕੁਲ ਤੇ ਅਸਲ ਕਬੂਤਰ ਇਹਨਾਂ ਮਾਪਿਓ ਵਹਾ ਵਹਾ ਘਰ ਜਾ ਕੇ ਇੱਕ ਅੱਧਾ ਕਬੂਤਰ ਐਸਾ ਵਹਾਉ ਜੀ ਹੈ ਸਾਡਾ ਨਾ ਜਿਹੜਾ ਸ਼ਾਨਦਾਰ ਤੇ ਸਮਝ ਲਓ ਕਿ ਖੁੱਡਿਆ ਦਾ ਸਰਦਾਰ ਹੈ ਬਿਲਕੁਲ ਠੀਕ ਹੋ ਗਿਆ ਠੀਕ ਹੈ ਦੋਸਤੋ ਇੱਕ ਆਦ ਕਬੂਤਰ ਘਾਵ ਕੋ ਸ਼ੋਅ ਕਰਵਾਤੇ ਹੈ ਸਾਰੇ ਕਬੂਤਰ ਅੱਛੇ ਹੁੰਦੇ ਹਨ ਦੇਖੇ ਜੀ ਇਤਨੀ ਮਿਹਨਤ ਕੀ ਹੈ ਸਾਰੇ ਸਾਲ ਕੀ ਮਿਹਨਤ ਹੈ ਲੇਕਿਨ ਫਿਰ ਵੀ ਉਨਮੇ ਨਾ ਇੱਕ ਆਦ ਕਬੂਤਰ ਐਸਾ ਹੁੰਦਾ ਹੈ ਜੋ ਕਹਤਾ ਬੰਦਾ ਕਹਤਾ ਯਾਰ ਜੀ ਇਹ ਤਾਂ ਮੇਰੇ ਖੁੱਡੇਗੀ ਨਾ ਜਾਨ ਹੈ ਇਹ ਵੀ ਨਾ ਜੀ 8-9 ਪਰ ਕੇ ਚਾਰ ਭਾਈ ਹੈ ਇਧਰ ਇਹ 8-9 ਪਰ ਕੇ ਪੱਠਾ ਹੈ ਪੱਠਾ ਹੀ ਖਿੰਚਿਆ ਵੀ ਹਾਂਜੀ ਪੱਠਾ ਖਿੰਚਿਆ ਠੀਕ ਹੈ ਇਹ ਸਾਡੇ ਉਸਤਾਦ ਵਾਲਾ ਕਬੂਤਰ ਸ਼ੀਸ਼ੇ ਮੋਤੀ ਵਾਲਾ ਮੇਰੇ ਕੋਲ ਅੱਛਾ ਇਹਦਾ ਪੁੱਤਰ ਜੇ ਠੀਕ ਹੈ ਜੀ ਸ਼ੀਸ਼ੇ ਮੋਤੀ ਵਾਲੇ ਕਬੂਤਰ ਹਾਂਜੀ ਸ਼ੀਸ਼ੇ ਮੋਤੀ ਵਾਲੇ ਦਾ ਪੁੱਤਰ ਹੈ ਤੇ ਇਹ ਸਰਦੀਆਂ ਦੇ ਵਿੱਚ ਕੋਈ 4-5 ਵਾਰੀ ਰਾਤ ਰਹਿ ਕੇ ਅਗਲੇ ਦਿਨ ਬੈਂਦਾ ਰਿਹਾ ਬੱਚਾ ਟਾਂਕਿਆ ਅੱਛਾ ਰਾਤ ਰਹਿ ਕੇ ਆਪਣਾ ਅਗਲੇ ਦਿਨ ਬੈਠਦਾ ਰਿਹਾ ਅਗਲੇ ਦਿਨ ਬੈਠਦਾ ਰਿਹਾ ਅੱਲਾ ਦੀ ਰਹਿਮਤ ਨਾਲ ਜੀ ਮਾਸ਼ਾਅੱਲਾ ਬੜੀ ਗੱਲ ਇਹ 4-5 ਭਰਾ ਨੇ ਤੇ ਹੋਰ ਵੀ ਹੈ ਨੇ ਪੁੱਟੇ ਇਹਦੇ ਨਾਲ ਦੇ ਹੋਰ ਵੀ ਪੁੱਟੇ ਹੋਏ ਨੇ ਅੱਛਾ ਤੇ ਲੇਕਿਨ ਮਤਲਬ ਕਹਿਣ ਦਾ ਇਹ ਵੀ ਕਿਹਾ ਜਰਾ ਬਿਹਤਰੀਨ ਕਬੂਤਰ ਨੇ ਜਿਹੜੇ ਅੱਛੇ ਪਰਫਾਰਮ ਕਰਦੇ ਨੇ ਅਗਲੇ ਦਿਨ ਬੈਂਦੇ ਨੇ ਅਗਲੇ ਦਿਨ ਘਰ ਆ ਜਾਂਦੇ ਨੇ ਅਗਰ ਉੱਡਦੇ ਨੂੰ ਰਾਤ ਵੀ ਹੋ ਜਾਵੇ ਅੱਛਾ ਜੀ ਹਾਂਜੀ ਅੱਲਾ ਮਾਸ਼ਾਅੱਲਾ ਬਹੁਤ ਜ਼ਬਰਦਸਤ ਗੱਲ ਹੈ
कबूतर है ना ओही चंगे ने माशाल्लाह दोस्तों ये आपको लाखे भी नजर आ रहे हैं ये देखिए कबूतर आने जी फरुख भाई वाले कबूतर ने नगीने हां जी फरुख भाई वाले अपना फरुख हबीब वाले फरुख सईद खान फरुख सईद खान फरुख हबीब ओ सियासी बिल्कुल नहीं है जी साडा बंदा बिल्कुल सही हो गया जी लो जी फरुख भाई वाले हैं जी फरुख सईद वाले ये कबूतर हैं जी माशाल्लाह ये देखिए माशाल्लाह जी गोल्डन कबूतर हैं ये इनके नगीने कहने इन्हां नूं गोल्डन मतलब कमगर कबूतर हां जी नगीने नगीने से ए भी साडे कबूतर ना जी अल्लाह दी रहमत नाल उस्ताद जी ए बहुत अच्छे रिजल्टेड कबूतर ने साडे अच्छे नजर ही आंदे पैने जी इमरान भाई गल पता की है एदरा ना बंतर दिखाना दा एक बड़ी ए दोस्तों ये देखें जी इसकी बंतर शंतर देख लें ये देखे माशाल्लाह बड़ा जबरदस्त किस्म का कबूतर है ये तीन चार भाई अभी उड़ रहे हैं बाकी इनके माँ बाप उधर घर हैं वो फिर आपको उधर चलते दिखाते हैं बस इतने इन्होंने छोड़ दे पर इन्होंने छोटे निकलने ने ले हाँ बिल्कुल मकसद ये है कि ना चल रहे हैं घर तो जाके मेन ब्रीडिंग सेंटर तो ताड़ा शो करवाने हैं बिल्कुल ये जरा असम भाई इस करके जरा सेंटर बस ये छोटा इतने बनाया हुआ कि इधर कबूतर साड़ी एक्सेस च रहता है बिल्कुल बिल्कुल होना भी चाहिए खपना नहीं बहुत पैंता दो खुडे ने जो इन्होंने फड़कां पक्की चढ़ जाना एक चनार कर देने एक च मारियां कर देने बिल्कुल और फिर दूसरा फौरी तौर पे मुंडा उत्ते जांदा सोटी लांदा कबूतर थल्ले थल्ले ये कोई चक्कर नहीं कि एडे एडे लंबे जाल तुसी लाया कहते खुडे वड्डे वड्डे सारा दिन खुडे जो कबूतरे ने फड़ीचे तड़ा की ख्याल है जी जनन गल है पर तुसी तोड़ दंदे कबूतर दे फड़न लगे एडे खुडे चो इस तरह ही गल है ठीक है जी इस करके मैं ना अपना थोड़ा छोटा जिहा सेटअप लाया इत्थे बैठा होना भी आई है बिल्कुल होना भी इस तरह चाहिए है देखो जी बेसिकली इंसान ने शौक आदे पास करना होंदा है चलो झट बैठता उठता दोस्त यार आ जाते यार जी ठीक है अपने शौक वास्ते जिहड़े नाने ने छोटे खुड्डे छोटा सेटअप रखा बिल्कुल सही हो गया ताकि साडी कबूतर साडी पहुंच रहे आ हुण मुंडा आएगा एक बारी बच्चों नूं पिछों करेगा इशारा अच्छा सारे बच्चे थल्ले डफां च उतरां बिल्कुल सही हो गया ठीक है जी इस करके छोटा सेटअप इस करके कीता होया नहीं होना भी इस तरह चाहिए बड़े इजी रहने बिल्कुल सही गल है नाल कबूतर भी मैं देख रहा तुसी ना बड़े शॉर्ट जे रखे ने ताकि कुट मार के मतलब उन्ने को रखे ने जेड़े पता है कबूतर ने असम भाई सारे पेडिग्री विच कबूतर जेड़े रखे हुए हैं सारे घर दे एक भी कबूतर बारदा नहीं हैगा नाले पता है ना तानू केड़ी ब्लड लाइन दा की करना इन्हां ने ते ओ नहीं रखिया कि यार अपना 300 पटिया है ते विच 30 चंगे ने बस देखो असम भाई जेड़ा हुण दौर चल रिया ना हां जी हर बंदे कोल चंगे कबूतर लेकिन अगर 300 पटिया हो 30 चंगे ने बाकी 270 जो गुलू बटने दाना खाने गुलू बटने बिलकुल दाना खाना इस तरह नहीं असि दाना खा लू मैं आप ही दड़वी तोड़ देना भावे घर का ही हो बिल्कुल सही गल है फिर फायदा की है सामभण का जिन्होंने सिर्फ कले ही दाने खाने नहीं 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 दाना भी बड़ा महंगा हो गया जी बनाने भाई हुंदे बिलकुल बंदा पला मारे अगर मिसाल 30-40 कबूतर पले जाना पले बह जाने फायदा सुपर प्लेयर साडा नंबर नहीं लगा है क्योंकि वो एक इतवार का कप सी उस तो बाद साडे कबूतर कट उड़े अच्छा लगातार जो उड़े फिर 186 घंटे तीन दिन दे बने अच्छा सात कबूतरां दे सही हो गया माशाल्लाह चलो ऐसे तरह ही है ना कभी अपना अपना वध जांदा है कभी थोड़ा घट जांदा है कबूतरां नूं शुगल होना चाहिए है बेसिकली बिल्कुल बिल्कुल एंजॉयमेंट वास्ते शौक रखे है तीन चार साल तो उड़ रहे हैं जी हां जी इत्थे लाहौर सुपर प्लेयर जी ਸਾਹ ਵਾਲੇ ਕੱਪਾਂ 'ਚ ਤੇ ਇੱਧਰ ਉੱਧਰ ਅੱਛਾ ਤੇ ਇੱਕ ਦੋ ਵਾਰੀ ਮੈਂ ਅਸੀਂ ਪੰਜਵੇਂ ਨੰਬਰ 'ਤੇ ਰਹੇ ਇੱਕ ਵਾਰੀ ਪਹਿਲੇ ਨੰਬਰ 'ਤੇ ਰਹੇ ਠੀਕ ਹੈ ਜੀ ਇਹਦਾ ਮਤਲਬ ਡਿਸਟ੍ਰਿਕਟ ਲਾਹੌਰ ਦੇ ਵਿੱਚ ਅਸੀਂ ਕਮ ਅਜ਼ ਕਮ ਪੰਜਵੇਂ ਨੰਬਰ ਤੱਕ ਰਹੇ ਹਾਂ ਨਾ ਜੀ ਵੇਖੋ ਜੀ ਮਕਸਦ ਹੈਗਾ ਪੂਰੇ ਲਾਹੌਰ ਦੇ ਵਿੱਚ ਲਾਹੌਰ ਕੋਈ ਛੋਟਾ ਥੋੜੀ ਹੈ ਛੋਟਾ ਥੋੜੀ ਹੈ ਜੀ ਬਿਲਕੁਲ ਪੂਰੇ ਲਾਹੌਰ ਦੇ ਤੁਸੀਂ ਪਹਿਲੀਆਂ ਦਸਾਂ 'ਚ ਰਹਿਣਾ ਬੜਾ ਫਿਰ ਪਹਿਲੀਆਂ ਦਸਾਂ 'ਚ ਵੀ ਰਹਿਣਾ ਬੜਾ ਕੰਮ ਜੇ ਬੜਾ ਕੰਮ ਹੈ ਬਿਲਕੁਲ ਜਿੰਨੀ ਫਾਸਟ ਕਬੂਤਰਬਾਜ਼ੀ ਹੋ ਜਿੰਨੀ ਫਾਸਟ ਕਬੂਤਰਬਾਜ਼ੀ ਹੋ ਗਈ ਇਹ ਟੌਪ 10 ਦੇ ਵਿੱਚ ਰਹਿਣਾ ਬੜੀ ਗੱਲ ਹੁੰਦੀ ਹੈ ਇਨਸ਼ਾਅੱਲਾ ਫਿਰ ਲਗਾਤਾਰ ਹੁਣ ਸਾਡੇ ਕੋਲ ਕਬੂਤਰ ਦਰਾਂ ਨਾ ਅਸੀਂ ਕੋਈ ਸਾਲ ਡੇਢ ਸਾਲ ਪਿਛਲੇ
सीजन में ना कुछ कबूतर वड्डे किए ने जवान किए ने पट्ठियां पट्ठे हुण सानू ओ नार मारियां बन गए ने सानू इस बार ज्यादा यकीन है कि ज्यादा लंबे उड़नगे बिलकुल सही हो गया इनशाला इस जेठ दे विच ज्यादा लंबे उड़नगे अच्छा जी हाँ जी इनशाला दाहरी गल कबूतर जो पुराना हो जाता ना बिलकुल बच्चा उड़ना या पूरा अपना जो ताकत चाहना समा पलट हो जाना सारे मौसम वेख लेने देखो ना बच्चा हुंदा डरदा है अक्सर मौसम खराब हो गया बिजली कड़क पई फर्ज करो बच्चा डर के निकल जाता है कोई लगर बैड़ी तो डर के भी निकल जाता है जिहड़ा पुराना कबूतर हर चीज उन्हें वेखे होंगे ने मामला दस बारह पंद्रह साल पहले की गल इतने ना अखलाक खान साहब का डेरा साढ़े नाल अच्छा तो अखलाक खान साहब नाल ना मेरी बड़ी अच्छी दोस्ती सी सही हो गया तो बड़े मेरे तो ज्यादा सीनियर सी लेकिन मैं मेरी जमीन दे नाल ही उन्हां दी जमीन हुंदी सी ते ओह मंगल वाले दिन आया करदे सी उन्हां दी पानी दी वारी हुंदी सी अच्छा अखलाक खान साहब दी हां मैं ना उन्हां कोल दो कबूतर लै के चला गया अच्छा अखलाक खान साहब दे दो मेरे कबूतर ने एक टैडी हां एक गोल्डन लाल अखां दा जोड़ा लाल तुसी जोड़े लाओ बच्चे छड़ो उड़ान अच्छा। जोड़े बच्चे लाए ते जोड़े लाए ते बच्चे उन्होंने कढ़ाए उड़न उड़न लग पे सानू उड़ान दा बहुत शौक है सब तो वड्डी असीं बेवकूफी करने के फौरी फैसला लै लैंदे बच्चे तो फौरी सी फैसला लै लैंदे दस दिन बच्चा नहीं उड्डिया थले थले फिर के बह गया तुसीं दड़बी दिन टुर पैंदे हो गलत बेटा तू उन्हां नूं साफ होण दे अच्छा ठीक है अगर दस पर साफ होण दे जवान होण दे ओह तेरे सारे कबूतरां तों बाद बैठिया करनगे अच्छा सर दो तकरीबन कोई छे महीने बाद पट्ठियां पट्ठे साफ होए ने ਉਦੋਂ ਚੇਤਰ ਸੀ ਅੱਗੇ ਅੱਸੂ ਆ ਗਿਆ ਅੱਸੂ ਦੇ ਵਿੱਚ ਸੱਤ ਸੱਤ ਅੱਠ ਅੱਠ ਵਜੇ ਤੱਕ ਪੱਠੀਆਂ ਪੱਠੇ ਬੈਠੇ ਉਸ ਦੋਨਾਂ ਲਾਈਟਾਂ ਦੇ ਵਿੱਚ ਲਾਈਟਾਂ ਦੇ ਵਿੱਚ ਬੜੀ ਗੱਲ ਹੈ ਠੀਕ ਹੈ ਲੇਕਿਨ ਉਹ ਗੱਲ ਇਹ ਆ ਕਿ ਸੀਨੀਅਰ ਸੀ ਉਹਨਾਂ ਨੇ ਬੜੀ ਅੱਛੀ ਗੱਲ ਸਾਨੂੰ ਇਹ ਦੱਸੀ ਕਿ ਯਾਰ ਤੁਸੀਂ ਫੌਰੀ ਤੌਰ ਤੇ ਫੈਸਲਾ ਨਾ ਲੈ ਲਿਆ ਕਰੋ ਹਾਂਜੀ ਠੀਕ ਹੈ ਥੋੜਾ ਵੇਟ ਕਬੂਤਰਬਾਜ਼ੀ ਚ ਹੈ ਹੀ ਵੇਟ ਹਾਂ ਬਿਲਕੁਲ ਐਵੇਂ ਗੱਲ ਹੈ ਹੀ ਵੇਟ ਕਬੂਤਰਬਾਜ਼ੀ ਨਾ ਹੀ ਵੇਟ ਦਾ ਇੰਤਜ਼ਾਰ ਦਾ ਬਿਲਕੁਲ ਉਹ ਨਸਲ ਕਿਹੜੀ ਸੀ ਜੀ ਉਹ ਇੱਕ ਕਬੂਤਰੀ ਟੈਡੀ ਸੀ ਅੱਛਾ ਪੱਠੀ ਦੂਸਰੀ ਜੌਂਸਰੀ ਕਬੂਤਰੀ ਸੀ ਸ਼ੇਰਦਿਲ ਜਿਹੜੀ ਖਾਨ ਸਾਹਿਬ ਨੇ ਮੈਨੂੰ ਦਿੱਤੀ ਸੀ ਸਹੀ ਹੋ ਗਿਆ अच्छा उदो मेरी उस्तादी शगिरदी नहीं सी आए किसी नाल अच्छा अच्छा उदो मेरी उस्तादी शगिरदी किसी नाल नहीं सी आए बिल्कुल सही हो गया भाई वैसे साडे यार सी हुण तो साडा उस्ताद है उदो ठीक है उदो भी वैसे मुबशर तो मैं कबूतर लै आंदा सी अच्छा अच्छा ते हुण ते कबूतर ही सारे मुबशर वाले ते फर्क आले ने हां बिल्कुल सही हो गया दो बंदे दे कबूतर ने और तीसरे बंदे दा कबूतर ही किसी दा मेरे कोल नहीं है बिल्कुल सही हो गया एही दो मैं आपस कबूतर लाए हुए ने ते माशाल्लाह कबूतर बहुत अच्छे उड़दे ने ऐसे तरह ही होना चाहिए शौक मुकम्मल होना चाहिए इमरान भाई बड़ी गल्ला हो गई तो बड़ी बड़ी अच्छी गल्ला दसियां ने साडे वेखण वालेयां नूं हुण घर चलने आ जाके घर जाके जोड़ियां दा शौक कराने आ जी ब्रेडर सैटअप दिखाने आ जी अज लो जी दोस्तों निकलते हैं दोबारा जो है ना हमारे साथ टच में रहिएगा अगली वीडियो देखिएगा इंशाल्लाह तो उसमें घर के ब्रीडर मेन कबूतरों का शौक करवाते हैं जी आपको अल्लाह हाफिज़ जी।